ਦਰਸ਼ਨ ਪ੍ਰਾਣਾ ਧਾਰਾ ਇਵ ਪੂਰਨ ਬੇਮਲ ਵਿਚਾਰਾ ਕਰ ਕਿਰਪਾ ਅੰਤਰਜਾਮੀ ਦਾਸ ਨਾਨਕ ਸ਼ਰਨ ਸੁਆਮੀ ਸੋਰਠ ਮੱਲਾ ਪੰਜਵਾ ਗੁਰ ਪੂਰਾ ਚਰਨੀ ਲਾਇਆ ਹਰ ਸੰਗ ਸਹਾਇ ਪਾਇਆ ਜੈ ਜਾਈਏ ਤਹ ਸੁਹੀਲੇ ਕਾਰ ਕਿਰਪਾ ਪ੍ਰਭ ਮੇਲੇ ਹਰ ਗੁਣ ਗਾਵੋ ਸਦਾ ਸੋ ਭਾਹੀ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੇ ਸੰਗ ਸਹਾਈ ਰਹਾਉ ਨਾਰਾਇਣ ਪ੍ਰਾਣ ਆਧਾਰਾ ਹਮ ਸੰਤ ਜਨਾਰੈ ਨਾਰਾ ਪਤਿਤ ਪੁਨੀਤ ਕਰ ਲੀਨੇ ਕਰ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮ ਕਰੇ ਪ੍ਰਤ ਪਾਲਾ ਸਤ ਜੀ ਸੰਗ ਰਖਵਾਲਾ ਹਰ ਦਿਨ ਰੈਣ ਕੀਰਤਨ ਗਾਈਐ ਵਰਨ ਜੋਨੀ ਪਾਈਐ ਸਦੇਵੇ ਪੁਰਖ ਵਿਧਾਤਾ ਹਾਰ ਰਸ ਤਿਨਹੀ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸ਼ਰਨੀ ਪਾਇਆ ਸੋਰਠ ਮਹੱਲਾ ਪੰਜਵਾ ਗੁਰ ਪੂਰੇ ਕੀਤੀ ਪੂਰੀ ਪ੍ਰਭ ਰਾਵ ਰਹਿਆ ਪਰ ਭੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮਿਟ ਕੁਰਬਾਨਾ ਗੁਰ ਕੀ ਚਰਨ ਕਵਲ ਰਿਤ ਧਾਰੇ ਬਿਘਨ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਕੋਏ ਪਤਤ ਪੁਨੀਤ ਸਭ ਹੋਈ ਰਾਮਦਾਸ ਸਰੋਵਰ ਨਾਤੇ ਸਵਲਾਤੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਐ ਸਾਧ ਸੰਗ ਮਿਲ ਧਿਆਈਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਿਰਦੇ ਧਿਆਏ ਗੁਰ ਗੋਪਾਲ ਆਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਰਾਗ ਸੋਰਠ ਮਹੱਲਾ ਪੰਜਵਾ ਦਹਿ ਦਿਸ ਛਤਰ ਮੇਘ ਕਟਾ ਘਟ ਦਾਮਨ ਚਮਕ ਡਰਾਇਓ ਸਹਿਜ ਇਕੇਲੀ ਨੀਂਦ ਨੋਹੋ ਨੈਨੋ ਫਿਰ ਪਰਦੇ ਸਿਧਾਇਓ ਹੁਣ ਨਹੀਂ ਸੰਦੇਸ ਰੁਮਾਇਓ ਇੱਕ ਕੇਸਰੋ ਸਿੱਧ ਕਾਰਤ ਲਾਲ ਤਬ ਚਤਰ ਪਾਤਰੋ ਆਯੂਰ ਹਾਉ ਕਿਉ ਬਿਸਰੇ ਲਾਲ ਪਿਆਰੋ ਸਰਬ ਗੁਣਾ ਸੁਖ ਬਸੰਤੀ ਸੋਰਠ ਮਹੱਲਾ ਪੰਜਵਾ ਸਿਮਰ ਸਿਮਰ ਪ੍ਰਭਈ ਆਨੰਦਾ ਦੁੱਖ ਕਲੇਸ਼ ਸਭ ਨਾਠੇ ਗੁਣ ਗਾਵ ਧਿਆਵਤ ਪ੍ਰਭ ਨਾਨਕ ਕਾਰਜ ਸਗਲੇ ਸਾਠੇ ਜਗ ਜੀਵਨ ਨਾਮ ਤੁਮਾਰਾ ਗੁਰਪੂਰੇ ਦੀਓ ਉਪਦੇਸਾ ਜਪ ਭਵਜਲ ਪਾਰ ਉਤਾਰਾ ਰਹਾਉ ਤੂੰ ਹੈ ਮੰਤਰੀ ਸੁਨਹਿ ਪ੍ਰਭ ਤੂੰ ਹੈ ਸਭ ਕਿਛੁ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਭੁਗਤਾ ਕਿਆ ਇਹ ਜੰਤ ਵਿਚਾਰਾ ਕਿਆ ਗੁਣ ਤੇਰੇ ਆਖ ਵਖਾਣੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵਾ ਪ੍ਰਭ ਆਪਣਾ
आचर्य तुम्हें बढ़ाई तार अनुग्रहो आ प्रभु स्वामी पात मात किन्नी पूरी सदा सदा नानक बलहारी बाचो संता तूरी सोरठ महला पंजवा गुर पूरा नमस्कारे प्रभु सभ्य काज सवारे हर अपनी कृपा तारी प्रभु पूर्ण पैज सवारी अपने दास को भयो सहाय सगल मनोरथ किन्ने करते ऊनी बात नकाई रहाओ करते पुरख ताल दीवाया पिछे लग चली माया तोट न कतहु आवे मेरे पूरा सतगुरु पावे सिमर सिमर दयाला सब जी पय कृपाला जय जयकार गुसाई जिन पूरी बणत बनाई तू पारो स्वामी मोरा यो पुन पदार्थ तेरा जन नानक एक त्याहिया सर्ब फला पुन पाया सोरठ महला पंजवा कार तीजा दो पदे को अंकार सतगुर प्रसाद रामदास सरोवर नाते सब उतरे पाप कमाते निर्मल होये कार इशनाना गुरपूरे किन्ने दाना सब कुशल खेम प्रभ तारी सही सलामत सब थोक उबारी गुर का शब्द विचारी रहाओ साध संग मल लाथी पार ब्रह्म पयो साथी नानक नाम त्याहिया आद पुरख प्रभ पाया सोरठ महला पंजवा जत पार ब्रह्म चित आया सो घर दहे वसाया सुख सागर गुर पाहिया ता सहसा सगल मिटाया हर के नाम की वडियाई आठ पहर गुण गाई गुरपुरे ते पाई रहाओ प्रभ की आकथ कहानी जन बोले अमृत बाणी नानक दास बखाणी गुरपुरे ते जानी सोरठ महला पंजवा आगे सुख गुर दिया पाचा कुशल केम गुर किया सर्ब निदान सुख पाया गुरे अपना हृदय ते आया अपने सतगुर की वडियाई मन इच्छे फल पाई संत हो दिन दिन चढ़े सवाई रहाओ जी जंत सब भय दयाला प्रभ अपने कर दीने सहज सुभाए मिले गोपाला नानक साच पतिने सोरठ महला पंचवा गुर का शब्द रखवारे चौकी चौ गिरद हमारी राम नाम लागा जमल जाय कर भागा प्रभ जी तू मेरो सुखदाता बंधन काट करे मन निर्मल पूर्ण पुरख विदाता रहाओ नानक प्रभ अविनाशी ताकि सेव ना बिरथे जासी अणद करे तेरे दासा जप पूर्ण होई आसा बिला सोरठ महला पंजवा गुर अपने बलहारी जिन पूरन पै सवारी मन चिंदिया फल पाया प्रभ अपना सदा त्याया संत हो तिस बिन अवर न कोई करन कारण प्रभ सोई रहाओ प्रभ अपने वर दीने सगल जी वस किन्ने जन नानक नाम त्याया ता सगले दुख मिटाया सोरठ महला पंजवा ताप ताप गवाया गुरपुरे वाजे जन हरपुरे सर्व कल्याण सब कीने कर कृपा आप दीने बेदन सतगुरु आप गवाई सिख संत सब सर से हुए हर हर नाम सहाई रहाओ हर हर नाम त्याई रहाओ जो मंगी सूली वे प्रभ अपने संतां देवे हर गोबिंद प्रभ राखिया जन नानक साच सुभाकिया सूरठ महला पंजवां सोई कराई जोत दुपावै मोहे सियाणप कछु नावे हम बारक तो सरनाई प्रभ आपे बैज रखाई मेरा मात पिता हर राया कर कृपा प्रतपालन लागा
करी तेरा कराया रहाओ। जी जंत तेरे तारे प्रभ डोरी हाथ मारी। जी करावे सो करना नानक दास तेरी सरना। सूरठ महला पंजवां। हर नाम हृदय अपरोया सब काज हमारा होया। प्रभ चरनी मन लागा पूरन जाके भागा। मिल साध संग हर त्याया आठ पहर आराध्यो। हर हर मन चिंदिया फल पाया रहाओ। परहा पूर्वलाह अंकर जाग्या राम नाम मन लागया। मन तन हार दर्श समावे नानक दास सच्चे गुण गावे। सूरठ महला पंजवां। गुर मिल प्रभु चेतारिया कारज सब सवारिया। मंदा को ना लाए सब जय जय कार सुनाए। संतो साची सरन स्वामी जी जंद सब हाथ तिसे की। सो प्रभ अंतरजामी रहाओ। करतब सब सवारी प्रभ अपना बिरद संवारी। पतत पावन प्रभ नामा जन नानक सद गुरबाना। सूठ महला पंजवां। पार ब्रह्म साज सवारिया इहो लोहड़ा गुरु उबारिया। आनंद करो पित माता परमेश्वर जी का दाता। शुभ चितवन दास तुम्हारी राखी पैज दास अपने की। कारज आप सवारी रहाओ। मेरा प्रभ पर उपकारी पूरन कल जिन धारी। नानक सरनी आया मन चिंदिया फल पाया। सूरठ महला पंजवां। सदा सदा हर जापी प्रभ बालक राखी आपी। शीतला ठाकर हाई बिघन गए हर नाई। मेरा प्रभ हुआ सदा दयाला अरदास सुनी। भगत अपने की सब जी पया कृपाला रहाओ। प्रभ करन कारण समराथा हसिमरत सब दुख लाथा। अपनी दास की सुनी बनंती सब नानक सुख सवंती। सूरठ महला पंजवां। अपना गुरु त्याए मिल कुशल सेती कर आए। नामी की बड़ियाई तिस कीमत कहन न जाई। संतो हर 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 आराधो हर आरा सब कुछ पाइए। हर आराध सबो की पाइए कारज सगले साधु रहाओ। प्री
हाय गुरु। वहे गुरु वहे गुरु जी श्रीवा वाहे गुरु ओड़क निबही प्रीत सेवक की ओड़क निबही प्रीत सेवक की ओड़क निबही प्रीत ओड़क निबही प्रीत ओड़क निबही प्रीत सेवक की ओड़क निबही प्रीत जीवत साहिब सेवे अपना जीवत साहिब सेवे अपना चलते ओ राखे ओ जीत सेवक की ओड़क निबही प्रीत सेवक की ओड़क निबही प्रीत ओड़क निबही प्रीत सेवक की ओड़क निबही प्रीत सेवक की ओड़क निबही प्रीत मान मो आर लोभ विकारा बेओचित ना काले ओ बेओचित ना काले ओ नाम रतन गुणा
ਸਰ ਬਣ ਜੇ ਨਾਮ ਰਤਨ ਗੁਣਾ ਹਰ ਬਣ ਜੇ ਲਾਦ ਵਖਰ ਲੈ ਚਾਲਿਓ ਲਾਦ ਵਖਰ ਲੈ ਚਾਲਿਓ ਜੀਵਤ ਸਾਹਿਬ ਸੇਵੇ ਆਪਣਾ ਜੀਵਤ ਸਾਹਿਬ ਸੇਵੇ ਆਪਣਾ ਚਲ ਤੇਰਾ ਖੇ ਉਚੀਤ ਸੇਵਕ ਕੀ ਓੜਕ ਨਿਭਹੀ ਪ੍ਰੀਤ ਸੇਵਕ ਕੀ ਓੜਕ ਨਿਭਹੀ ਪ੍ਰੀਤ ਓੜਕ ਨਿਭਹੀ ਪ੍ਰੀਤ ਸੇਵਕ ਕੀ ਓੜਕ ਨਿਭਹੀ ਪ੍ਰੀਤ ਸੇਵਕ ਕੀ ਓੜਕ ਨਿਭਹੀ ਪ੍ਰੀਤ जैसी आज्ञा किनी ठाकुर जैसी आज्ञा किनी ठाकुर तिस ते मुख ना मोरियो तिस ते मुख नहीं मोरियो सहज आनंद रखियो ग्रह पीतर सहज आनंद रखियो ग्रह पीतर ऊठ आहो को दोरियो ऊठ आहो को दोरियो आगे आ ਭੁੱਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਪਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ ਪਇਓ ਕਿਰਪਾਲ ਠਾਕੁਰ ਸੇਵਕ ਕੋ ਪਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਗਲਤ ਪਲਾਤਾ ਤਨ ਸੇਵਕ ਸਫ ਆਇਆ ਹਾਂ ਤਨ ਸੇਵਕ ਸਫਲ ਜਿਨ ਨਾਨਕ ਖਸਮ ਪਛਾਤਾ ਜੀਵਤ ਸਾਹਿਬ ਸੇਵੇ ਆਪਣਾ ਜੀਵਤ ਸਾਹਿਬ ਸੇਵੇ ਆਪਣਾ ਚਲ ਤੇਰਾ ਖੇ ਉੱਚੀ ਚਲ ਤੇਰਾ ਖੇ ਉੱਚੀ ਸੇਵਕ ਕੀ ਓੜਕ ਨਿਭਹੀ ਪ੍ਰੀਤ ਸੇਵਕ ਕੀ ਓੜਕ ਨਿਭਹੀ ਪ੍ਰੀਤ ਓੜਕ ਨਿਭਹੀ ਪ੍ਰੀਤ ਸੇਵਕ ਕੀ ਓੜਕ ਪ੍ਰੀਤ ਸੇਵਕ
की ओरक ने बही प्री सेवक की ओरक ने बही प्रीत सेवक की ओरक ने बही प्रीत हे गुरु निरंकार दे देश विच जाके जोत नाल जोत रल गई निरंकार दे देश विच जाके जोत नाल जोत रल गई निरंकार दे देश विच जाके जोत नाल जोत रल जोत नाल जोत रल गई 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 निरंकार दे देश विच जाके जोत नाल जोत रल गई निरंकार देश विच जाके जोत नाल जोत रल गई निरंकार दे देश विच जाके जोत रल जोत रल गई निरंकार देश विच जाके निरंकार देश विच जाके जोत नाल जोत रल गई वाहिगुरु जी का खालसा वाहिगुरु वाहेगुरु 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 जो आया
सो चलसी सब कोई आई बारी जो आया सो चलसी आपे ही करना कियो कल आपे ही ते तारिये देखे की तापना तर कच्ची पक्की सारी तर कच्ची पक्की सारी है सब कोई आई बारी है सब कोई आई बारी है जो आया सो चलसी सब कोई आई वारी है सब कोई आई वारी जिसके जी प्राण है जिसके जी क्यों साहेब मनो विसारिए अपन हथी आपना आपे ही काज सवारी आपे ही काज सवारी है सब कोई आई बारी है सब कोई आई बारी है जो आया सो चलसी सब कोई आई वारी है सब कोई आई वारी है जो आया सो चलसी
सभे अंत जय है जिते देव होसी सभे अंत जासी जिते बोध होए है सभे अंत छे है जिते देव रायं सभे अंत जायं जिते दैत एसं तित्यो काल ले संग जो आया सो चलसी सब कोई आई बारी है जो आया सो चलसी सब कोई आई बारी है जो आया सो चलसी सब कोई आई मारी है जो आया सो चलसी सब कोई आई मारी है जो आया सो चलसी सब कोई आई बारी है जो आया सो चलसी सब कोई आई बारी है नरसिंघा अवतारंग वह काल मारंग बड़ो दंड धारी हण्यो काल पारी दिजंग बावने अंग हण्यो काल त्यंग महामच्छ मुंडंग फद्यो काल चुंडंग जिते होए बीते तिते काल जीते जिते शरण जय है तित्यो राख ले है जो आया सो चलसी सब कोई आई मारी है जो आया सो चलसी जोगी जति ब्रह्मचारी बड़े बड़े छत्र तारी छत्र ही की काया छाया कई कोस लो चलत है बड़े बड़े राजन के दावत फिरत देश बड़े बड़े राजन के द्रप को दलत है मान से महीप ओ दलीप कैसे छत्र तारी बड़ो अभिमान पूज दंड को करत है दारा से दिली सर दुर्योधन से मान तारी पोग पोग पोमत पोम में मिलत है जो आया सो चलसी सब कोई आई बारी है जो आया
एक गए एक फेर पए, रामचंद्र कृष्ण के अवतार भी अनेक हैं, ब्रह्मा विष्णु के ते वेदों पुराण के ते सिमरत समूहन के होए होए बीते हैं, मौन दी मदार के ते असनी कुमार के ते अंसा अवतार के ते काल बस पए हैं, पीर ओ पैगंबर के ते गने ना परत एते तुम ही ते प्यूम होए के फिर पूम ही मिले हैं, जो आया सो चल सी सब कोई आई वारी, जो आया सो चल सी सब कोई आई वारी, वाहेगुरु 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 वाहेगुरु। सब संगत वाहेगुरु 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 वाहेगुरु, शब्द आशीष बख्शो सारे जिन्हां दी याद चाहे हां सारे उन्हां लई वाहेगुरु शब्द का उच्चारण करो, इस तो वड्डी आशीष कोई नहीं, वाहेगुरु सब सिमरन करिए, वाह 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 गुरु वाह वाह, कोई रसना वांझी ना रवे, वाह गुरु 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 वाह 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 वाहेगुरु वाहेगुरु वाहे वाहेगुरु वाहे वाहे वाहेगुरु वाहे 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 वाहेगुरु वाहेगुरु वाहे वाहेगुरु जो आया सो चल सी सब कोई आई वारी है, जो आया सो चल सी सब कोई आई वारी है, सब कोई आई बारी है, सब कोई आई बारी है। गुरु प्यारी सत्संगत जी, सरदार गुरचरण सिंह जी, नीटू वीर जी, साढ़े सत्कारयोग तिना दी याद विच सारे जुड़ के बैठे हो, प्यार नाल सारे करो जी रसना पवित्र रखो सतनाम। तुसे सारे महापुरखां दी संगत करन वाले बैठे हो, मेरे सत्कार योग महापुरख भाई साहिब भाई गुरु इकबाल सिंह जी अक्सर संगत च क्या करदे ने कि जदों किसे दी याद च जुड़ के बैठते हैं उहदे पिछे कुछ कारण हुंदे ने। सब तो पहला कारण हुंदा है जिस परिवार का जी चला गया है, बड़ा वड्डा कट है,
ਕਿਸੇ ਨੂੰ ਕਹਿ ਦੇਣਾ ਕਿ ਭਾਈ ਭਾਣਾ ਮੰਨਣਾ ਪੈਣਾ, ਕਹਿਣਾ ਬੜਾ ਸੌਖਾ ਜੇ ਜਿਹਦੇ 'ਤੇ ਬੀਤਦੀ ਇਹ ਪਤਾ ਉਹਨੂੰ ਲੱਗਦਾ ਹੈ। ਕਹਿੰਦੇ ਸਾਖ ਸੰਬੰਧੀ ਦੇਣ ਦਿਲਾਸਾ, ਉਮਰਾਂ ਹੋ ਗਈ ਪੂਰੀ ਸੀ ਪਰ ਬਾਪੂ ਮੈਨੂੰ ਤੇ ਤੇਰੀ ਲੋੜ ਬਥੇਰੀ ਸੀ, ਪਰ ਬਾਪੂ ਮੈਨੂੰ ਤੇ ਤੇਰੀ ਲੋੜ ਬਥੇਰੀ ਸੀ। ਚਲੇ ਜਾਣਾ ਪਿਤਾ ਦਾ ਪਾਲ ਪੈਂਜੀ ਵਾਸਤੇ, ਪਤੀ ਦਾ ਚਲੇ ਜਾਣਾ ਪੁੱਤਰੇ ਪੁੱਤਰੀਆਂ ਦੋਤਰੇ ਦੋਤਰੀਆਂ ਵਾਸਤੇ, ਦਾਦਾ ਜੀ ਦਾ ਨਾਨਾ ਜੀ ਦਾ ਚਲੇ ਜਾਣਾ ਇਹ ਬੜਾ ਵੱਡਾ ਘਾਟਾ ਹੁੰਦਾ। ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਾਣੀ 'ਚ ਲਿਖਿਆ, ਆਂਬ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪੜੋਸੀ ਪੈ ਪਾਈਏ, ਕਿ ਜੋ ਪਿਆਰ ਪਿਓ ਨੇ ਕਰਨਾ ਕੋਈ ਨਹੀਂ ਕਰ ਸਕਦਾ, ਔਰ ਦੁਨੀਆਂ 'ਤੇ ਨਹੀਂ ਕੋਈ ਕਰ ਸਕਦਾ। ਸਭ ਤੋਂ ਪਹਿਲਾਂ ਕਾਰਨ ਇਹੋ ਹੀ ਹੈ ਕਿ ਜਦੋਂ ਸੰਗਤ ਰੂਪ 'ਚ ਤੁਸੀਂ ਸਾਰੇ ਇਕੱਤਰ ਹੋਏ ਹੋ, ਜੁੜ ਕੇ ਬੈਠੇ ਹੋ, ਕਈ ਦਿਨਾਂ ਤੋਂ ਇੱਥੇ ਸਤਸੰਗ ਚੱਲ ਰਿਹਾ, ਉਹਨਾਂ ਦੇ ਭਲੇ ਲਈ ਸਾਰੀ ਜ਼ਿੰਦਗੀ ਉਹਨਾਂ ਸੇਵਾ ਦੇ ਲੇਖੇ ਲਾਈ, ਸਾਰਾ ਜੀਵਨ ਉਹਨਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਮਹਾਂਪੁਰਸ਼ਾਂ ਦੇ ਲੇਖੇ, ਸਤਸੰਗ ਦੇ ਲੇਖੇ, ਗੁਰੂ ਘਰ ਦੇ ਲੇਖੇ ਲਾਈ। ਔਰ ਤੁਸੀਂ ਕਈ ਰੋਜ਼ ਤੋਂ ਜਦੋਂ ਦੇ ਗਏ ਸਰੀਰ ਕਰਕੇ ਉਦੋਂ ਤੋਂ ਬੈਠੇ ਹੋ, ਰੋਜ਼ ਜੁੜਦੇ ਹੋ, ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਉਹਨਾਂ ਦੇ ਪ੍ਰਥਾਏ ਇਹ ਭਲਾ ਕਰ ਰਹੇ ਹੋ, ਇਹ ਉਹਨਾਂ ਦੇ ਭਲੇ ਲਈ। ਸਤ ਸੰਗਤ ਦਾ ਰਲ ਮਿਲ ਕੇ ਬੈਠ ਜਾਣਾ ਇਹ ਪਰਿਵਾਰ ਲਈ ਮਲਮ ਦਾ ਕੰਮ ਕਰਦਾ, ਇਹ ਪਹਿਲਾ ਕਾਰਨ ਜੀ। ਦੂਸਰਾ ਕਾਰਨ ਜਿਹੜਾ ਸ਼ਬਦ ਪੜਿਆ ਹੈ, ਅਸੀਂ ਆਪਣੇ ਮਨ ਨੂੰ ਸਮਝਾਈਏ ਕਿ ਮਨਾ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਹੈ, ਸਾਰਿਆਂ 'ਤੇ ਵਾਰੀ ਆਉਣੀ। ਜਿੰਨੇ ਵਿੱਚ ਤੁਸੀਂ ਪ੍ਰਮਾਣ ਸਰਵਣ ਕੀਤੇ ਉਹ ਸਭ ਦੇ ਅਰਥ ਇਹ ਸੀ ਕਿ ਵੱਡੇ ਵੱਡੇ ਅਵਤਾਰ, ਵੱਡੇ ਵੱਡੇ ਮੁਨੀ, ਵੱਡੇ ਵੱਡੇ ਰਿਖੀ, ਪੀਰ ਫਕੀਰ ਆਪਣੀ ਉਮਰਾਂ ਨੂੰ ਭੋਗ ਕੇ ਉਹ ਵੀ ਚਲੇ ਗਏ, ਸਾਰਿਆਂ ਨੇ ਹੀ ਜਾਣਾ ਹੈ। ਇਹ ਆਪਣੇ ਮਨ ਨੂੰ ਗਿਆਨ ਦੇਣਾ ਕਿ ਸਾਰਿਆਂ ਨੂੰ ਜਾਣਾ, ਜਿਹੜਾ ਨਾਮ ਧਨ ਇਕੱਠਾ ਕਰਨ ਲਈ ਆਏ ਹਾਂ, ਜਿਸ ਵਾਸਤੇ ਜਿਸ ਪ੍ਰਥਾਏ ਧਰਤੀ 'ਤੇ ਆਏ ਹਾਂ, ਕਿਸ ਪ੍ਰਥਾਏ ਆਏ ਹਾਂ, ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਇਹ ਮਨੁੱਖਾਂ ਦੇ ਕੋਈ ਵਾਰ ਵਾਰ ਮਿਲਦੀ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇ ਸੰਜਰੀਆ, ਚਿਰਾਂ ਬਾਅਦ ਦੇ ਹੀ ਮਿਲਦੀ ਹੈ। ਕਾਹਦੇ ਲਈ ਮਿਲੀ? ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਗੋਬਿੰਦ ਨੂੰ ਮਿਲਣ ਵਾਸਤੇ। ਗਿਆਨੀ ਪਿੰਦਰਪਾਲ ਸਿੰਘ ਜੀ ਹੋਰਾਂ ਨੇ ਇੱਕ ਜਗ੍ਹਾ ਕਥਾ 'ਚ ਸੁਣਾਇਆ, ਕਹਿੰਦੇ ਮੈਂ ਇੱਕ ਕਹਾਣੀ ਸੁਣਾਉਣ ਲੱਗਾ ਤੁਹਾਨੂੰ, ਪਰ ਇਹਦੇ ਤੋਂ ਬੜਾ ਗਿਆਨ ਮਿਲੇਗਾ। ਕਹਿੰਦੇ ਇੱਕ ਸਾਧੂ ਸੀ, ਸਾਧੂ ਬੰਦਗੀ ਵਾਲਾ, ਅਤੇ ਕਹਿੰਦੇ ਇੱਕ ਨੌਜਵਾਨ ਨੇ ਰੋਜ਼ ਕੋਈ ਨਾ ਕੋਈ ਟਿਚਕਰ ਕਰ ਦੇਣੀ, ਕੋਈ ਨਾ ਕੋਈ ਹਾਸੀ ਕਰ ਦੇਣੀ, ਕੋਈ ਨਾ ਕੋਈ ਮਜ਼ਾਕ ਕਰ ਦੇਣਾ। ਇਹ ਸਾਧ ਸੰਗਤ ਜੀ, ਜੇ ਸਾਡੇ ਜੀਵਨ ਦੇ ਵਿੱਚ ਮਹਾਂਪੁਰਸ਼ਾਂ ਦਾ ਸੰਗ ਹੈਗਾ ਨਾ, ਅਤੇ ਸਾਡੇ ਬੱਚੇ, ਸਾਡੇ ਪਰਿਵਾਰ, ਸਾਡੇ ਘਰ ਦੇ ਜੀ ਉਹਨਾਂ ਦਾ ਸਤਿਕਾਰ ਕਰਦੇ, ਤਾਂ ਇਹ ਵੱਡੇ ਭਾਗ ਹੁੰਦੇ ਜੀ। ਨਾਮ ਜਪਣ ਵਾਲੇ ਦਾ ਸੰਗ ਜੀਵਨ 'ਚ ਹੋਣਾ, ਨਾਮ ਜਪਣ ਵਾਲੇ ਦਾ ਸਤਿਕਾਰ ਕਰਨਾ, ਉਹਨਾਂ ਦਾ ਹੁਕਮ ਮੰਨਣਾ, ਜਿਨ੍ਹਾਂ ਦੀ ਯਾਦ 'ਚ ਬੈਠੇ ਹੋ, ਇਹਨਾਂ ਨੇ ਵੀ ਇਸ ਤਰ੍ਹਾਂ ਹੀ ਜੀਵਨ ਬਿਤਾਇਆ ਹੈ। ਹਰ ਹੁਕਮ ਮਹਾਂਪੁਰਸ਼ਾਂ ਦਾ ਵਜਾਇਆ, ਔਰ ਮਹਾਂਪੁਰਸ਼ਾਂ ਦੀ ਰਮਜ ਨੂੰ ਵੀ ਸਮਝਦੇ ਸੀ। ਇੱਕ ਹੁੰਦਾ ਹੁਕਮ ਨੂੰ ਕਮਾਉਣਾ, ਇੱਕ ਹੁੰਦਾ ਰਮਜ ਵੀ ਸਮਝਣੀ। ਸੰਤ ਸੁਜਾਨ ਸਿੰਘ ਜੀ ਇੱਕ ਬਚਨ ਸੁਣਾਉਂਦੇ ਹੁੰਦੇ ਸੀ, ਕਹਿੰਦੇ ਇੱਕ ਵਾਰੀ ਇੱਕ ਮਹਾਂਪੁਰਸ਼ਾਂ ਦਾ ਸੰਗੀ ਅਤੇ ਰੋਜ਼ ਸਿੱਧਾ ਇਕੱਠਾ ਕਰਨ ਜਾਵੇ। ਸਿੱਧਾ ਹੁੰਦਾ ਵੀ ਘਰ ਘਰ ਤੋਂ ਥੋੜ੍ਹਾ ਥੋੜ੍ਹਾ ਅਨਾਜ ਲੈਣਾ ਅਤੇ ਉਹਦਾ ਆ ਕੇ ਫਿਰ ਪ੍ਰਸ਼ਾਦਾ ਤਿਆਰ ਕਰਨਾ। ਕਹਿੰਦੇ ਉਹਨੇ ਰੋਜ਼ ਸਿੱਧਾ ਇਕੱਠਾ ਕਰਨ ਜਾਣਾ ਅਤੇ ਜਦੋਂ ਸਿੱਧਾ ਇਕੱਠਾ ਕਰਨਾ
ਤੇ ਇੱਕ ਦਿਨ ਕਹਿੰਦੇ ਦੁਕਾਨਦਾਰ ਨੇ ਇੱਕ ਤੋਤਾ ਟੰਗਿਆ ਹੁੰਦਾ ਸੀ, ਰੋਜ਼ ਵੇਖਦਾ ਸੀ ਕਿ ਝੋਲਾ ਪਾ ਕੇ ਰੋਜ਼ ਸਰੀਰ ਲੰਘਦਾ। ਇਹ ਗਾਥਾ ਹੈ ਇੱਕ ਆਪਣੇ ਮਨ ਨੂੰ ਸਮਝਾਉਣ ਲਈ। ਕਹਿੰਦੇ ਰੋਜ਼ ਲੰਘਦਾ ਹੈ ਸਰੀਰ, ਅਤੇ ਇੱਕ ਦਿਨ ਆਵਾਜ਼ ਮਾਰ ਕੇ ਕਿਹਾ ਪਿੰਜਰੇ 'ਚ ਬੰਦ ਤੋਤਾ ਏ, ਕਹਿੰਦੇ ਭਾਈ ਪੁਰਖਾ ਤੈਨੂੰ ਮੈਂ ਰੋਜ਼ ਹੀ ਵੇਖਦਾ, ਤੂੰ ਝੋਲਾ ਮੋਢੇ 'ਤੇ ਪਾਇਆ ਹੁੰਦਾ, ਕਿੱਧਰ ਜਾਂਦਾ? ਕਹਿੰਦਾ ਜੀ ਮਹਾਂਪੁਰਸ਼ਾਂ ਦੇ ਹੁਕਮ 'ਚ ਜਾਂਦਾ, ਉਹਨਾਂ ਨੇ ਮੇਰੀ ਸੇਵਾ ਲਾਈ ਹੈ, ਸਿੱਧਾ ਇਕੱਠਾ ਕਰਨਾ, ਅਤੇ ਮੈਂ ਸਿੱਧਾ ਇਕੱਠਾ ਕਰਕੇ ਅਨਾਜ ਇਕੱਠਾ ਕਰਕੇ ਲੈ ਕੇ ਜਾਂਦਾ, ਫਿਰ ਉਹਦਾ ਪ੍ਰਸ਼ਾਦਾ ਤਿਆਰ ਕਰਕੇ ਮਹਾਂਪੁਰਸ਼ਾਂ ਨੂੰ ਸੰਗਤ ਨੂੰ ਛਕਾਉਂਦਾ। ਕਹਿੰਦੇ ਸੰਗਤ ਕਿਉਂ ਕਰਦਾ? ਅਤੇ ਉਸ ਨੇ ਅੱਗੋਂ ਕਿਹਾ ਕਿ ਟੁੱਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰੱਤੇ ਰੰਗ ਏਕੇ ਨਾ ਗੂੜਾ ਰੰਗ। ਕਿ ਜਿਹੜੇ ਮਹਾਂਪੁਰਸ਼ਾਂ ਦੀ, ਬ੍ਰਹਮ ਗਿਆਨੀ ਦੀ, ਗੁਰਮੁਖਾਂ ਦੀ ਸੰਗਤ ਕਰਦੇ ਨੇ ਉਹਨਾਂ ਦੇ ਬੰਧਨ ਕੱਟੇ ਜਾਂਦੇ। ਗੁਰਬਾਣੀ ਦੀ ਪੰਕਤੀ ਹੈ ਨਾ ਜੀ, ਟੁੱਟੇ ਬੰਧਨ ਜਾਸ ਕੇ। ਉਹ ਕਹਿੰਦਾ ਫਿਰ ਮਹਾਂਪੁਰਸ਼ਾਂ ਨੂੰ ਕਹੀ ਮੇਰੇ ਵੀ ਬੰਧਨ ਕੱਟ ਦਿਓ, ਮੇਰੇ ਵੀ ਬੰਧਨ ਕੱਟ ਦਿਓ, ਮੈਂ ਕਈ ਸਾਲ ਤੋਂ ਹੀ ਪਿੰਜਰੇ 'ਚ ਬੰਦ ਹਾਂ, ਮੇਰੇ ਵੀ ਬੰਧਨ ਕੱਟ ਦਿਓ। ਅਤੇ ਪਿਆਰੀ ਸਾਹ ਸੰਗਤ ਜੀ, ਉਹ ਜਦੋਂ ਸਿੱਧਾ ਇਕੱਠਾ ਕਰਕੇ ਗਿਆ ਅਤੇ ਮਹਾਂਪੁਰਸ਼ ਕਹਿੰਦੇ ਭਾਈ ਪੁਰਖਾ ਅੱਜ ਕੀ ਗੱਲ ਦੇਰੀ ਹੋ ਗਈ ਆਉਣ 'ਚ? ਕਹਿੰਦੇ ਜੀ ਅੱਜ ਇੱਕ ਤੋਤੇ ਨੇ ਰੋਕ ਲਿਆ ਸੀ। ਅਖੇ ਕੀ ਕਹਿੰਦਾ ਸੀ ਤੋਤਾ? ਕਹਿੰਦੇ ਜੀ ਤੋਤਾ ਆਖਦਾ ਸੀ ਕਿ ਮਹਾਂਪੁਰਸ਼ਾਂ ਨੂੰ ਮੇਰਾ ਸੁਨੇਹਾ ਦੇਈ, ਮੇਰੇ ਬੰਧਨ ਕੱਟ ਦਿਓ। ਉਹ ਇੰਨੀ ਗੱਲ ਕਹੀ ਕਿ ਮਹਾਂਪੁਰਸ਼ ਧੜਮ ਕਰਕੇ ਥੱਲੇ ਡਿੱਗ ਪਏ। ਜਦੋਂ ਡਿੱਗ ਪਏ ਤਾਂ ਇਹਨੇ ਪਾਣੀ ਦੀਆਂ ਜਲਦੀਆਂ ਛਿੱਟਾਂ ਦਿੱਤੀਆਂ, ਵੀ ਪਤਾ ਨਹੀਂ ਕੀ ਹੋ ਗਿਆ, ਮਹਾਂਪੁਰਸ਼ ਕਿਤੇ ਝੋਲਾ ਤਾਂ ਨਹੀਂ ਬਦਲ ਗਏ? ਪਰ 2-4 ਮਿੰਟ ਜਦੋਂ ਇਹਨੇ ਹਿਲਾਇਆ ਜੁਲਾਇਆ, ਜਲਦੀਆਂ ਛਿੱਟਾਂ ਮਾਰੀਆਂ, ਅਤੇ 2-4 ਮਿੰਟ ਬਾਅਦ ਮਹਾਂਪੁਰਸ਼ਾਂ ਨੂੰ ਹੋਸ਼ ਆ ਗਿਆ। ਜਦੋਂ ਹੋਸ਼ ਆਇਆ ਤਾਂ ਇਹਨੇ ਸੋਚਿਆ ਵੀ ਹੁਣ ਨਹੀਂ ਮੈਂ ਕੋਈ ਗੱਲ ਛੇੜਨੀ, ਲੱਗਦਾ ਕਿ ਮਹਾਂਪੁਰਸ਼ਾਂ ਦੀ ਸਿਹਤ ਕੁਝ ਢਿੱਲੀ ਹੈ। ਅਗਲੇ ਦਿਨ ਫਿਰ ਗਿਆ ਸਿੱਧਾ ਇਕੱਠਾ ਕਰਨ। ਜਦੋਂ ਸਿੱਧਾ ਇਕੱਠਾ ਕਰਨ ਗਿਆ, ਤੋਤੇ ਨੇ ਫਿਰ ਆਵਾਜ਼ ਮਾਰੀ, ਭਾਈ ਪੁਰਖਾ ਮੇਰਾ ਸੁਨੇਹਾ ਦਿੱਤਾ ਸੀ ਮਹਾਂਪੁਰਸ਼ਾਂ ਨੂੰ, ਅਤੇ ਕਹਿੰਦਾ ਅੱਜ ਨਾ ਮੈਨੂੰ ਰੋਕ, ਤੂੰ ਕੱਲ੍ਹ ਅੱਗੇ ਦੇਰੀ ਕਰਾ ਦਿੱਤੀ। ਕਹਿੰਦੇ ਭਾਈ ਪੁਰਖਾ ਬਸ ਇੰਨਾ ਹੀ ਦੱਸ ਦੇ ਕਿ ਮਹਾਂਪੁਰਸ਼ਾਂ ਨੂੰ ਮੇਰਾ ਸੁਨੇਹਾ ਦਿੱਤਾ ਸੀ। ਉਹ ਕਹਿੰਦੇ ਜੀ ਸੁਨੇਹਾ ਤਾਂ ਦਿੱਤਾ ਸੀ, ਅਤੇ ਕੀ ਕਹਿੰਦੇ? ਕਹਿੰਦੇ ਅੱਗੋਂ ਉਹਨਾਂ ਕੀ ਕਹਿਣਾ ਸੀ, ਪਤਾ ਨਹੀਂ ਉਹਨਾਂ ਦੀ ਸਿਹਤ ਢਿੱਲੀ ਸੀ ਕਿ ਕੀ, ਉਹ ਗਸ਼ ਖਾ ਕੇ ਥੱਲੇ ਡਿੱਗ ਪਏ। ਮੈਨੂੰ ਤਾਂ ਲੱਗਾ ਸੀ ਕੁਝ ਵਰਤ ਗਿਆ ਭਾਣਾ, ਪਰ ਉਹਨਾਂ ਨੂੰ 2-4-5 ਮਿੰਟ ਬਾਅਦ ਹੋਸ਼ ਆ ਗਈ। ਅਜੇ ਇੰਨੀ ਗੱਲ ਕਰ ਹੀ ਰਿਹਾ ਸੀ ਉਹ ਮਹਾਂਪੁਰਸ਼ਾਂ ਦਾ ਸੰਗੀ, ਕਹਿੰਦੇ ਤੋਤੇ ਨੇ ਆਪਣਾ ਸਿਰ ਸੁੱਟ ਦਿੱਤਾ ਅਤੇ ਉਹ ਵੀ ਡਿੱਗ ਪਿਆ। ਜਦੋਂ ਡਿੱਗ ਪਿਆ ਉਹਨੇ ਆਵਾਜ਼ ਮਾਰੀ ਸੰਗੀ ਨੇ ਦੁਕਾਨਦਾਰ ਨੂੰ, ਬਈ ਤੇਰਾ ਪਿੰਜਰੇ 'ਚ ਤੋਤਾ ਪਿਆ, ਮੇਰੇ ਨਾਲ ਗੱਲ ਕਰਦਾ ਪਿਆ ਸੀ, ਗੱਲ ਕਰਦਾ ਕਰਦਾ ਗਸ਼ ਖਾ ਕੇ ਡਿੱਗ ਪਿਆ, ਇਹਨੂੰ ਵੇਖ ਕੀ ਹੋਇਆ? ਕਹਿੰਦੇ ਉਹਨੇ ਆ ਕੇ ਤੋਤੇ ਨੂੰ ਹਿਲਾਇਆ ਜੁਲਾਇਆ ਪਿੰਜਰੇ 'ਚੋਂ, ਉਹ ਹਿੱਲਿਆ ਜੁਲਿਆ ਨਹੀਂ। ਕਹਿੰਦੇ ਉਹਨੇ ਪਿੰਜਰੇ ਦਾ ਦਰਵਾਜ਼ਾ ਖੋਲ੍ਹ ਕੇ ਕਹਿੰਦੇ ਉਹ ਤੋਤੇ ਨੂੰ ਕੱਢ ਕੇ ਬਾਹਰ ਰੱਖਿਆ, ਵੀ ਇਹ ਤਾਂ ਲੱਗਦਾ ਸਵਾਸ ਪੂਰੇ ਹੋ ਗਏ। ਕਹਿੰਦੇ ਜਿਉਂ ਬਾਹਰ ਰੱਖਿਆ, ਕਹਿੰਦੇ ਤੋਤਾ ਉਡਾਰੀ ਮਾਰ ਗਿਆ, ਅਤੇ ਉਡਾਰੀ ਮਾਰਦਾ ਮਾਰਦਾ ਕਹਿ ਗਿਆ, ਕਹਿੰਦੇ ਮਹਾਂਪੁਰਸ਼ਾਂ ਨੂੰ ਧੰਨਵਾਦ ਕਰ ਦਈ, ਉਹਨਾਂ ਨੂੰ ਕਹਿ ਦਈ ਮੇਰੇ ਬੰਧਨ ਕੱਟੇ ਗਏ। ਆਖੋ ਸਤਨਾਮ। ਹੁਣ ਜਿਹੜਾ ਸੰਗੀ ਸੀ ਉਹਨੂੰ ਸਮਝ ਨਹੀਂ ਲੱਗੀ, ਕਿਉਂਕਿ ਕੁਝ ਸੰਗੀ ਰਮਜ ਸਮਝ ਲੈਂਦੇ ਨੇ, ਕੁਝ ਨਹੀਂ ਸਮਝਦੇ। ਮਹਾਂਪੁਰਸ਼ ਰਾਜ ਨਹੀਂ ਦਿੰਦੇ ਪਰ ਰਮਜ ਦੇ ਦਿੰਦੇ ਨੇ। ਉਹਨੂੰ ਸਮਝ ਨਹੀਂ ਲੱਗੀ, ਉਹਨੇ ਜਾ ਕੇ ਮਹਾਂਪੁਰਸ਼ਾਂ ਨੂੰ ਕਿਹਾ ਕਿ ਮਹਾਂਪੁਰਸ਼ੋ ਮੈਨੂੰ ਇੱਕ ਗੱਲ ਤਾਂ ਦੱਸੋ, ਕੱਲ੍ਹ ਤੁਹਾਨੂੰ ਮੈਂ ਤੋਤੇ ਦਾ ਸੁਨੇਹਾ ਦਿੱਤਾ, ਤੁਸੀਂ ਡਿੱਗ ਪਏ, ਅੱਜ ਤੋਤੇ ਨੂੰ ਤੁਹਾਡੀ ਗੱਲ ਸੁਣਾਈ ਅਤੇ ਉਹ ਡਿੱਗ ਪਿਆ, ਜਦੋਂ ਦੁਕਾਨਦਾਰ ਨੇ ਕੱਢ ਕੇ ਬਾਹਰ ਰੱਖਿਆ ਅਤੇ ਤੋਤਾ ਉਡਾਰੀ ਮਾਰ ਗਿਆ, ਅਤੇ ਜਾਂਦਾ ਜਾਂਦਾ ਕਹਿ ਗਿਆ ਕਿ ਮੇਰੇ ਬੰਧਨ ਕੱਟੇ ਗਏ। ਅਤੇ ਮਹਾਂਪੁਰਸ਼ ਕਹਿਣ ਲੱਗੇ, ਭਾਈ ਪੁਰਖਾ ਅਸੀਂ ਤਾਂ ਰਮਜ ਸੁੱਟੀ ਸੀ, ਵੀ ਜੇ ਰਮਜ ਤੋਤਾ ਸਮਝ ਜਾਏਗਾ ਤਾਂ ਉਹਨੂੰ ਪਤਾ ਲੱਗ ਜਾਏਗਾ ਕਿ ਬੰਧਨ ਕਿਵੇਂ ਕੱਟੇ ਜਾਣੇ ਨੇ। ਬੰਧਨ ਕੱਟੇ ਜਾਣੇ ਨੇ ਜਿਹੜਾ ਆਪਣੇ ਆਪ ਨੂੰ ਮਾਰ ਲਏਗਾ, ਮਾਰ ਲਏਗਾ ਮਤਲਬ ਆਪਣਾ ਆਪਾ ਮਾਰ ਲਏਗਾ। ਗੁਰੂ ਕੋਲ ਵੀ ਆਉਂਦੇ ਹਾਂ, ਜਿਹੜਾ ਆਪਾ ਮਾਰ ਕੇ ਜੀਵਨ ਬਤੀਤ ਕਰਦਾ, ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ, ਜਿਹੜਾ ਆਪਾ ਮਾਰ ਕੇ ਸੰਗ ਕਰਦਾ ਉਹਦੇ ਬੰਧਨ ਕੱਟੇ ਜਾਂਦੇ ਹੈ। ਪਿਆਰੀ ਸਾਧ ਸੰਗਤ ਜੀ, ਇਹ ਮਹਾਂਪੁਰਸ਼ ਕਹਿਣ ਲੱਗੇ ਅਸੀਂ ਰਮਜ ਸੁੱਟੀ ਸੀ ਰਮਜ। ਕਹਿੰਦੇ ਰਮਜ ਉਹ ਤੋਤਾ ਸਮਝ ਗਿਆ, ਅਸੀਂ ਰਮਜ ਸੁੱਟੀ ਸੀ ਵੀ ਜੇ ਬੰਧਨ ਕਟਾਉਣੇ ਤਾਂ ਆਪਾ ਭਾਵ ਖਤਮ ਕਰ ਲਿਆ। ਕਹਿੰਦੇ ਉਹਨੇ ਆਪਾ ਖਤਮ ਕਰ ਲਿਆ, ਉਹਦੇ ਬੰਧਨ ਕੱਟੇ ਗਏ। ਕਹਿਣ ਤੋਂ ਭਾਵ ਕਿ ਸਾਧ ਸੰਗਤ ਜੀ, ਜਦੋਂ ਗੁਰੂ ਨੇ ਜਿਹਦੇ ਵੀ ਬੰਧਨ ਕੱਟਣੇ ਨੇ ਉਹਦੇ ਬੰਧਨ ਇੱਦਾਂ ਹੀ ਕੱਟਣੇ ਜਿਹੜਾ ਆਪਾ ਮਾਰ ਕੇ ਆਉਂਦਾ, ਆਪਾ ਮਾਰ ਕੇ ਸੇਵਾ ਕਰਦਾ, ਜਿਨ੍ਹਾਂ ਦੀ ਯਾਦ 'ਚ ਬੈਠੇ ਹਾਂ।
कोई अतकथनी नहीं है देच। महापुरशा ने रमज पहले ही देती सी। ये तुसी सारे परिवार वाले बड़ी सेवा की थी। इस परिवार ने बालपन जी ने बेटा हंसवीर सिंह बेटी नौ बेटी बेटी किशु जवाई बेटा उधरों सलो परिवार साढ़े लाडी वीर जी सारे परिवार ने बहुत सेवा की थी उन्होंने। पर महापुरशा ने रमज देती सी भी जिन्हें सुहास है जिन्हें आए है हूँ उन्ने ही ने जिन्हें वध तो वध उन्हें फिर नाम जप के सफले कर सकते कर लियो। गल साड़ी शुरू हुई सी कि ये शरीर जड़ा रोज़ महापुरशा नूं कोई ना कोई टिचकर कर देनी कोई ना कोई मजाक कर देना ते महापुरशा ने कुछ नहीं कहना भी कोई नहीं आपे समय अनुसार इन्हें समझ लग जाएगी कुछ नहीं आखना। ते प्यारी साध संगत जी एक दिन शरीर कहिंदा बाबा जी मैं बाहर चलना शहर कुछ मंगाना जे ते अज महापुरशां दा मन आ गया इन्हूं कुछ दे दईए। ते महापुरश कहण लगे भी तीन चीज़ां साढ़े लई लै आई। इह ज्ञानी भिंदरपाल सिंह जी होरां ने बचन सुनाया जी कहिंदे तीन वस्तुआं साडी बाजारों लै आई साढ़े लई कहड़ियां जी कहिंदे कागज़ पेन लै के लिख लै। उह कहिंदे जी तीन ही चीज़ां मैं याद रख लाँगा। उह कहिंदे नहीं तूं लिख लै पहली चीज़ लियानी घटे घटे जड़ी घटे घटे दूजी लियानी जड़ी वधे ही वधे ते तीसरी लियानी जड़ी ना घटे ते ना वधे। कहिंदे जी इह कहड़ी चीज़ है ते महापुरश कहिंदे तैनूं मिल जाएगी तू जा तू शहर चलना लब लियाई। कहिंदे सब तो पहले जी रुका लै के ते पंसारी दी हट्टी ते चला गया भी कई ना सानूं नहीं पता होंदे पंसारी नूं पता होंदे पंसारी कोल जाके पुछ लैने। कहिंदे पंसारी नूं जाके कहा भी ये तीन चीज़ा चाहिए जड़ी चीज़ पहली घटे ही घटे दूजी जड़ी वधे ही वधे तीसरी जड़ी ना घटे ना वधे। वह कहिंदे जी एहो जी तो कोई चीज़ नहीं। कहिंदे दो तीन होर जगह पर गया कहिंदे सारे ने उहदी हासी कीती भी एहो जी कोई वस्तु नहीं तैनूं गुस्सा आ गया कि महापुरशां ने मेरे नाल मजाक किया। कहिंदे जदों शहर तो तुरिया तो एक बंदगी वाले साधु होर मिल पे तो मन च सोचा भी साधुआं दी रमज साधुआं नूं पता हुंदी है तो मैं इन्हां नूं पुछ लैना भी ये कि वस्तु तो कि थां तो मिलेगी। तो वह महापुरशां कोल जाके कहा कहिंदे जी ये तीन वस्तुआं लभदा पिया लभदियां नहीं पईआं कित्थों मिलणगियां। तो महापुरश कहण लगे भी किन्ने लिख के दिता है। कहिंदे जी कोई साधु ने साडे पिंड च ने उन्होंने लिख के दिता है। कहिंदे फिर पूरन साधु ने कहिंदे कित्थों मिलणगियां जी ये तीन चीज़ा। कहिंदे उह ते तेरे कोल भी हैगियां। कहिंदे जी किवें हैगियां। कहिंदे जिहड़ी चीज़ घटे ही घटे वह है उमरा। वह उमरा है दिन पर दिन घटती जा रही है दिन पर दिन घटती जा रही औद घटे दिनस रैना रे मल मन गुर मिल काज सवारी। ये औद जड़ी है आरजा जड़ी है दिन पर दिन घटती जा रही है। कहिंदे पहली है जड़ी घटे ही घटे वह है साड़ी उमरा। दूसरी है जड़ी वधे ही वधे वह किसी गुरमुख रूहां नूं छड़ के जड़ियाँ गुरमुख रूहां है संगत करन वालियाँ महापुरशां दी संगत करन वालियाँ उन्हां नूं छड़ के बाकी आम बंदे दी वधदी वधदी है उमरा इधरों घटदी जा रही है ते तृष्णा वधदी जा रही है। तृष्णा विरले की ही बुझी है। कहिंदे उह वधदी जा रही है। कहिंदे कोई विरलियां रूहां गुरमुख रूहां जड़ियाँ पकड़ तो रहत हो जांदियां जिहड़ी पकड़ नहीं करदियां उन्हां नूं छड़ के बाकियां दी वधदी जा रही। कहिंदे फिर जी ऐ कड़ी वस्तु जड़ी ना घटे ते ना वधे। ते महापुरश कहिंदे ओ स्वास जिन्ने लिखा के आए हैं उन्ने भोग के जाने जिन्नियां स्वासां दी गिणती उस निरंकार ने लिख के भेजिया उन्नी गिणती भोग के असी तुर जाना है सारिया ने। गुरु नानक महाराज कहिंदे ना बालिया तू दस मौत नूं किन्नी दूर समझदा। तो भाई बाला जी कहन लगे कहिंदे महाराज अज दा दिन चढ़िया पता नहीं कल दा चढ़ना है कि नहीं चढ़ना। भाई मरदाना जी नूं पुछिया तो भाई मरदाना जी कहिंदे महाराज एक मंजिल तो दूजी वल जा रहे हैं पर पता ही नहीं जे पहुँचना कि नहीं पहुँचना। तो गुरु नानक महाराज कहिंदे भोलियो दोवें मौत नूं दूर पे समझदे हो उन्नू इन्नी नेड़े जाणो ए ढाई गिठां दा स्वास जिहड़ा अंदर गया ना इहदा वी पता ही नहीं जे बाहर आना कि नहीं आना। जिन्हें स्वास लिखा के आए हैं उन्हें भोग के जाने उन्हें भोग के जाने हैं
ਇਹ ਸਵਾਸਾਂ ਦੀ ਪੂੰਜੀ ਬਹੁਤ ਅਨਮੋਲ ਹੈ। ਇਹ ਆਪਣੇ ਮਨ ਨੂੰ ਅਸੀਂ ਸਮਝਾਉਣਾ ਕਿ ਮਨਾ ਨਾਮ ਜਪ ਲਈਏ, ਨਾਮ ਜਪ ਲਈਏ। ਜਿਹੜੀ ਸ਼ੈ ਵਾਸਤੇ ਜਨਮ ਲਿਆ, ਜਿਹੜੀ ਸ਼ੈ ਵਾਸਤੇ ਧਰਤੀ 'ਤੇ ਆਏ ਹਾਂ, ਉਹਨੂੰ ਇਕੱਠਾ ਕਰ ਲਈਏ, ਨਾਮ ਧਨ ਇਕੱਠਾ ਕਰ ਲਈਏ। ਉਹਨੇ ਨਾਲ ਜਾਣਾ, ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧੰਸਾਰ। ਨਾਮ ਨੂੰ ਕਮਾ ਲਈਏ, ਇਹ ਦੂਜਾ ਕਾਰਨ ਹੁੰਦਾ ਜੀ। ਅਸੀਂ ਆਪਣੇ ਮਨ ਨੂੰ ਸਮਝਾਉਣਾ ਕਿ ਮਨਾ ਉਹ ਟੁਰ ਗਏ ਨੇ ਜਿਨ੍ਹਾਂ ਦੀ ਯਾਦ 'ਚ ਆਏ ਹਾਂ, ਜੀਵਨ ਨੂੰ ਸਫਲਾ ਕਰਕੇ ਗਏ, ਜ਼ਿੰਦਗੀ ਨੂੰ ਲੇਖੇ ਲਾ ਕੇ ਗਏ ਨੇ। ਉਹ ਚਲੇ ਗਏ ਨੇ, ਕੋਈ ਪਤਾ ਨਹੀਂ ਕਿਹਨੂੰ ਸੱਦਾ ਆ ਜੇ। ਮਹਾਰਾਜ ਉਮਰਾਂ ਸਭ ਦੀਆਂ ਲੰਬੀਆਂ ਕਰੇ, ਪਰ ਪਤਾ ਨਹੀਂ ਜੇ ਕਿਹਨੂੰ ਕਿਹੜੇ ਵੇਲੇ ਸੱਦਾ ਆ ਜਾਣਾ। ਅਸੀਂ ਵੀ ਆਪਣੇ ਮਨ ਨੂੰ ਸਮਝਾਈਏ, ਆਪਣੇ ਮਨ ਦੀ ਪੱਤਰੀ ਵਾਚੀਏ ਕਿ ਮਨਾ ਨਾਮ ਜਪ ਲੈ, ਨਾਮ ਜਪ ਲੈ, ਨਾਮ ਜਪ ਲੈ, ਨਾਮ ਜਪ ਲੈ। ਨਿਵਾਣੀ ਜਿੰਦੇ ਮੇਰੀਏ ਇੱਕ ਦਿਨ ਚੱਲਣਾ, ਦੋ ਮਿੰਟ ਪੜਿਓ ਪਿਆਰ ਦੇ ਨਾਲ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਇੱਕ ਦਿਨ ਚੱਲਣਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਇੱਕ ਦਿਨ ਚੱਲਣਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਇੱਕ ਦਿਨ ਚੱਲਣਾ। ਨਾਮ ਜਪ ਲੈ ਇੱਕ ਦਿਨ ਚੱਲਣਾ, ਇੱਕ ਦਿਨ ਚੱਲਣਾ, ਇੱਕ ਦਿਨ ਚੱਲਣਾ, ਇੱਕ ਦਿਨ ਚੱਲਣਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਇੱਕ ਦਿਨ ਚੱਲਣਾ। ਨਾਮ ਇੱਕ ਦਿਨ ਚੱਲਣਾ, ਇੱਕ ਦਿਨ ਚੱਲਣਾ। ਇਹ ਦੂਸਰਾ ਕਾਰਨ ਕਿ ਆਪਣੇ ਮਨ ਨੂੰ ਸਮਝਾਉਣਾ, ਆਪਣੇ ਮਨ ਦੀ ਪੱਤਰੀ ਵਾਚਣੀ ਕਿ ਨਾਮ ਜਪ ਲਈਏ। ਹੁਣ ਤੀਸਰਾ, ਜਿਹਦੇ ਲਈ ਆਏ ਹਾਂ, ਸਾਰੇ ਇਕੱਤਰ ਹੋਏ ਹਾਂ, ਉਹਨਾਂ ਲਈ ਅਰਦਾਸ ਬੇਨਤੀ ਕਰਨੀ। ਭਾਵੇਂ ਹਰ ਹੁਕਮ ਮਹਾਂਪੁਰਸ਼ਾਂ ਦਾ ਸਤ ਵਚਨ ਕਰਕੇ ਮੰਨਿਆ, ਭਾਵੇਂ ਬਹੁਤ ਸੇਵਾ ਕਮਾਈ, ਪਰ ਫਿਰ ਵੀ ਗੁਰਸਿੱਖ ਨੇ ਆਪਣਾ ਭਾਵਨਾ ਇੱਥੇ ਹੀ ਰੱਖਣੀ ਹੈ ਕਿ ਮਹਾਰਾਜ ਜੀ ਜੀਵਨ ਕਾਲ ਦੌਰਾਨ ਜ਼ਿੰਦਗੀ ਦੇ ਵਿਚਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਨੂੰ ਨਾ ਚਿਤਾਰਦਿਆਂ ਹੋਇਆਂ ਆਪ ਜੀ ਬਖਸ਼ ਲੈਣਾ। ਜਿਵੇਂ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀ ਜ਼ਿੰਦਗੀ ਸੇਵਾ ਕਮਾਈ, 125 ਸਾਲ ਦੀ ਆਯੂ, 113 ਸਾਲ ਸੇਵਾ ਕਮਾਈ, 12 ਸਾਲ ਦੀ ਆਯੂ ਸੀ ਜਦੋਂ ਮੇਲ ਹੋਇਆ ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਰਮਦਾਸ ਦੀ ਧਰਤੀ 'ਤੇ। ਸਾਰੀ ਜ਼ਿੰਦਗੀ ਸੇਵਾ ਕਮਾਈ, ਪਰ ਅਖੀਰ 'ਤੇ 6ਵੇਂ ਪਾਤਸ਼ਾਹ ਕੋਲੋਂ ਕੀ ਮੰਗਿਆ ਕਿ ਮਹਾਰਾਜ ਇੱਕ ਵਾਰੀ ਆਪਣੀ ਰਸਨਾ ਤੋਂ, ਇੱਕ ਵਾਰੀ ਆਪਣੇ ਮੁਖਾਰ ਬਿੰਦ ਤੋਂ ਇੰਨਾ ਆਖ ਦਿਓ, ਜਾ ਬੁੱਢਿਆ ਤੈਨੂੰ ਬਖਸ਼ਿਆ। ਆਖੋ ਸਤਨਾਮ। ਆਓ ਹੁਣ 2-3 ਮਿੰਟ ਦਾ ਇੱਕ ਸ਼ਬਦ, ਫਿਰ ਦਾਸਾਂ ਵੱਲੋਂ ਸਮਾਪਤੀ। ਇਹ ਸ਼ਬਦ ਬੇਨਤੀ ਦਾ ਸ਼ਬਦ ਉਹਨਾਂ ਲਈ ਜਿਨ੍ਹਾਂ ਲਈ ਆਏ ਹਾਂ। ਸਾਰੇ ਕਿਰਪਾ ਕਰਿਓ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀ
दीन के दाते। कृपा करो कृपा करो कृपा करो दीन के दाते। मेरा गुण अवगुण ना बिचारो कोई, मेरा गुण अवगुण ना बिचारो कोई, माटी का क्या तो पे स्वामी, मानस की गत ही, माटी का कृपा करो कृपा करो दीन के दाते। निवाजे अंतर ज्योत समाई, जैसा लिखत लिखिया तुर करते हम तैसी किरत कमाई, लिखिया तुर करते हम तैसी किरत कमाई। कृपा करो कृपा करो कृपा करो दीन के दाते। मेरे मन सतगुर सेव सुख होई, जो इच्छो सोई फल पावो, फिर दुख न व्यापे कोई। काचे पांडे साज निवाजे अंतर ज्योत समाई, जैसा लिखत लिखया तुर करते हम तैसी किरत कमाई। मन तन थाप किया सब अपना एहो आवन जाना, जिन दिए सोच इतना आवे मोहे अंध लपटाना।
जिनकी आसोई प्रभ जाने हर का महले अपारा। भगत करी हर के गुण गावा नानक दास तुम्हारा, नानक दास तुम्हारा। कृपा करो, कृपा करो, कृपा करो दीन के दाते। मेरा गुण अवगण ना विचारो कोई, माटी का क्या तो पे स्वामी मानस की गत ही। कृपा करो, कृपा करो, कृपा करो दीन के दाते। कृपा करो, कृपा करो दीन। वाहिगुरु वाहिगुरु वाहिगुरु। समाप्ति है सारी संगत सिमरन दी हाजरी सारे। वाहिगुरु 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 वाहिगुरु। शब्द ही असीस दे सारे, इस तो उत्ते कुछ नहीं जाएगा, शब्द तो ऊपर कुछ नहीं। वाहिगुरु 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 वाहिगुरु। कृपा करो, कृपा करो, कृपा करो दीन के दाते सारे। कृपा करो दीन के दाते, कृपा करो दीन के दाते। गुरु साहब मेहर करन, कृपा करन, भाई गुरु चरण सिंह जी निटू वीर जी उन्होंने महाराज सदीम काल अपने चरणों च निवास बख्शन, परिवार को भाणा मनन का बल बख्शन, सानू तुहानू सारिया नू महाराज सच्चे पातशाह सारिया नू अपने चरणों नाल जोड़ी रखन नाम जपण का बल बख्शन, अमृत वेला नितनेम बंदगी दीआं दातां बख्शन जी, होईआं भुल्लां बख्श लैणियां जी। परिवार वालों हुक्म होया एक शब्द की हाजरी डोली भैन जी वह भरनगे, आप जी सारे इस तरह प्यार बख्शना। साढ़े मीनू भैन जी भी आए ने जिहड़े साइड वजे ते साढ़े नाल सेवा निभाई है, भैन जी कुलबीर कौर जी मीनू भैन जी उन्हां दा भी धन्नवाद संगत लैके आए ने। हुण एक शब्द की हाजरी डोली भैन जी वह आप जी के दर्शन कर रहे हैं जी। फतेह बुलाने जी, वाहिगुरू जी का खालसा वाहिगुरू जी की फतेह।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਜਾਣੇ ਨੀਟੂ ਵੀਰ ਜੀ ਦੀ ਯਾਦ ਮਿੱਠੀ ਯਾਦ ਵਿੱਚ ਸਾਰੇ ਇਕੱਤਰ ਹੋਏ ਹਾਂ। ਆਓ ਰਲ ਕੇ ਸਾਰੇ ਹੀ ਅਰਦਾਸਾਂ ਕਰੀਏ ਕਿ ਉਹਨਾਂ ਨੂੰ ਦਰਗਾਹੀ ਮੇਲੇ ਮਿਲਣ। ਵਾਹਿਗੁਰੂ ਜੀ ਹਮੇਸ਼ਾ ਹਮੇਸ਼ਾ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ, ਉਹਨਾਂ ਦੇ ਆਪਣੇ ਚਰਨਾਂ ਵਿੱਚ ਉਹਨਾਂ ਨੂੰ ਨਿਵਾਸ ਦੇਣ। ਆਓ ਰਲ ਕੇ ਬੇਨਤੀਆਂ ਅਤੇ ਚੋਦੜੀਆਂ ਕਰੀਏ ਅਤੇ ਕਿ ਅਸੀਂ ਜਿਹੋ ਜਿਹੇ ਵੀ ਹਾਂ ਮਾਲਕ, ਅਸੀਂ ਤੇਰੇ ਹਾਂ, ਸਾਡੇ ਗੁਨਾਹ ਬਖਸ਼ ਕੇ ਸਾਨੂੰ ਸਹੀ ਰਸਤੇ ਪਾ ਤਾਂ ਕਿ ਅਸੀਂ ਤੈਨੂੰ ਇਸ ਜਨਮ ਦੇ ਵਿੱਚ ਤੈਨੂੰ ਸਮਝ ਸਕੀਏ, ਤੇਰੇ ਨਾਲ ਜੁੜ ਸਕੀਏ, ਆਪਣਾ ਜੀਵਨ ਸਫਲ ਕਰ ਸਕੀਏ। ਸੁਣੋ ਬੇਨਤੀਆਂ ਸਵਾਮੀ ਮੇਰੇ, ਸੁਣੋ ਬੇਨਤੀਆਂ ਸਵਾਮੀ ਮੇਰੇ, ਸੁਣੋ
सरब में निरंजना, सरब में निरंजना, सुनो बिनंतिया स्वामी मेरे राम। सुनत पेकत संग सबके प्रभ नीर होते नेरे, प्रभ नीर होते नेरे, प्रभ नीर होते नेरे, सुनो बिनंतिया स्वामी मेरे राम। रख ले हो कर के चेरे, रख ले हो कर के चेरे, सुनो बिनंतिया सुनो बिनंतिया स्वामी मेरे राम। सुनो बिनंतिया स्वामी मेरे राम, स्वामी मेरे राम, स्वामी मेरे राम। मेरी भी जिंदगी महापुरखां नाल बीती है, मेरी जिंदगी च भी एक महापुरख आए जिन्हां ने कि यह दस्या कि असी जिन्नी भी जिंदगी जी लई है, अस्सी नब्बे सठ अज ते सठ तो वध कोई जी लवे तो समझ लो कि बड़ा वड्डा बोनस है कि सानू एक लाइफ मिल गई है। ते उन्होंने की दस्या कि असी जितनी मर्जी जिंदगी इत्थों जी के चल जाइए, सठ सत्तर अस्सी नब्बे जिन्हें भी असी श्वास लिखाए है, जदों असी श्वास अपने खत्म करके उस परमात्मा के अगे पहुँचते हाँ तो साड़ी जिहड़ी भी असी बीती हुई लाइफ है सिर्फ तीन मिनट में खत्म हो जाती है। सिर्फ तीन मिनट दे विच साड़ी ओ लाइफ खत्म हो जाती है। और जदों असी प्रभु परमेश्वर के अगे बैठे होंने ते इतने एक सच्चे ते सुच्चे होंने क्योंकि वह रूह है ना,
ਉਤੇ ਪ੍ਰਭੂ ਦੇ ਅੱਗੇ ਜਾ ਕੇ ਬਿਲਕੁਲ ਸਾਫ ਸੁੱਚੀ ਤੇ ਉਹਨੂੰ ਆਪਣੇ ਕੀਤੇ ਹੋਏ ਸਾਰੇ ਕਰਮ ਨਜ਼ਰ ਆਉਂਦੇ ਨੇ। ਤੇ ਜਦੋਂ ਉਹ ਦੇਖਦਾ ਹੈ ਕਿ ਮੈਨੂੰ ਦੇਹ ਮਿਲੀ ਕਿਸ ਵਾਸਤੇ ਸੀ ਔਰ ਮੈਂ ਕਰਕੇ ਕੀ ਆਇਆ, ਤੇ ਉਹ ਬੜਾ ਹੀ ਪਛਤਾਵਾ ਹੁੰਦਾ ਹੈ, ਬਹੁਤ ਹੀ ਪਛਤਾਵਾ ਹੁੰਦਾ ਹੈ। ਬਾਣੀ ਵਿੱਚ ਇੱਕ ਇੱਕ ਸ਼ਬਦ ਜਿਹੜਾ ਲਿਖਿਆ ਹੈ ਸਾਨੂੰ ਤਾੜਨ ਵਾਸਤੇ ਮਿਲਿਆ ਹੈ, ਸਾਨੂੰ ਆਪਣਾ ਮਨੁੱਖਾ ਜੀਵਨ ਸਵਾਰਨ ਵਾਸਤੇ ਮਿਲਿਆ ਹੈ। ਭਈ ਪ੍ਰਾਪਤ ਵਾਨੁਖ ਦੇ ਵਰੀਆ ਗੋਬਿੰਦ ਮਿਲਨ ਕੀ ਇਹੀ ਤੇਰੀ ਵਰੀਆ, ਮਿਲ ਸਾਧ ਸੰਗਤ ਪਚ ਕੇਵਲ ਨਾ। ਅਤੇ ਸਾਡੇ ਆਪਣਾ ਜਿਹੜਾ ਜੀਵਨ ਹੈ ਇਹ ਸਾਧ ਸੰਗਾਂ ਵਿੱਚ ਮਿਲਾਉਣਾ ਚਾਹੀਦਾ ਹੈ, ਸਾਧ ਸੰਗ 'ਚ ਰਹਿ ਕੇ ਨਾਮ ਜਪੀਏ, ਉਸ ਪ੍ਰਭੂ ਨੂੰ ਪਾਈਏ, ਕਿਉਂਕਿ ਜਿਹੜਾ ਕੋਈ ਖੋਜੇਗਾ ਉਸਨੂੰ ਪ੍ਰਭੂ ਜ਼ਰੂਰ ਅਤੇ ਜ਼ਰੂਰ ਮਿਲਣਗੇ। ਗੱਲ ਸਿਰਫ ਆਪਣੇ ਖੋਜਣ ਦੀ ਹੈ ਕਿ ਅਸੀਂ ਉਹਨੂੰ ਖੋਜਿਆ ਆ ਕੇ ਕਿ ਮੈਂ ਧਰਤੀ 'ਤੇ ਕਿਉਂ ਆਇਆ ਹੀ ਕਿਉਂ ਹਾਂ। ਅਸੀਂ ਕਦੀ ਸੋਚਿਆ ਹੀ ਨਹੀਂ ਕਿ ਅਸੀਂ ਆਏ ਹੀ ਕਿਉਂ ਹਾਂ, ਵਿਚਰਦੇ ਹੋਏ ਸਾਰੇ ਕੰਮ ਕਰਦੇ ਹੋਏ ਅਸੀਂ ਪ੍ਰਭੂ ਨੂੰ ਪਾ ਸਕਦੇ ਹਾਂ। ਇਸ ਤਰ੍ਹਾਂ ਹੀ ਇੱਕ ਮੈਨੂੰ ਬਾਬਾ ਜੀ ਨੇ ਇੱਕ ਸਟੋਰੀ ਸੁਣਾਈ ਕਿ ਜਦੋਂ ਵੀ ਉਹ ਸਤਸੰਗ ਕਰਦੇ ਸਨ ਤੇ ਸਾਰੀ ਦੁਨੀਆ ਉੱਥੇ ਸਤਸੰਗ ਸੁਣਨ ਆਉਂਦੀ ਸੀ, ਪਰ ਇੱਕ ਮਾਲੀ ਸੀ ਜਿਹੜਾ ਮਾਲੀ ਦਾ ਕੰਮ ਸੀ ਸਿਰਫ ਇੱਕ ਅੰਦਰ ਫਰੈਸ਼ ਫਲਾਰਸ ਲਿਆ ਕੇ ਰੱਖਣੇ, ਹੋਰ ਉਹ ਕੁਛ ਨਹੀਂ ਸੀ ਕਰਦਾ। ਨਾ ਉਹ ਕਦੀ ਸਤਸੰਗ ਸੁਣਦਾ ਸੀ, ਨਾ ਕਦੀ ਅੰਦਰ ਬੈਠਦਾ ਸੀ, ਪਰ ਉਹ ਆਪਣੀ ਡਿਊਟੀ ਇੰਨੀ ਕੁ ਦਿਲ ਨਾਲ ਅਤੇ ਪਿਆਰ ਨਾਲ, ਫੁੱਲਾਂ ਨੂੰ ਤੋੜਨਾ, ਕਿਸ ਤਰ੍ਹਾਂ ਮੈਂ ਤੋੜਨਾ, ਮੈਂ ਕਿਸ ਤਰ੍ਹਾਂ ਉਹਨਾਂ ਨੂੰ ਰੱਖਣਾ, ਕਿੰਨੇ ਵਜੇ ਕਰਨਾ, ਕਿਸ ਤਰ੍ਹਾਂ, ਉਹ ਆਪਣੀ ਡਿਊਟੀ ਇਤਨੀ ਵਧੀਆ ਪਿਆਰ ਨਾਲ ਕਰਦਾ ਸੀ ਕਿ ਉਸਦੇ ਆਖਰੀ ਸਮੇਂ ਉਸਨੂੰ ਪਰਮਾਤਮਾ ਆਪ ਲੈਣ ਆਏ। ਇਹ ਸਾਡੇ ਮਹਾਂਪੁਰਖਾਂ ਨੇ ਸਾਨੂੰ ਸੁਣਾਇਆ। ਸੋ ਸਾਨੂੰ ਘਰ ਵਿੱਚ ਕੋਈ ਵੀ ਅਸੀਂ ਕੰਮ ਕਰਦੇ ਹਾਂ, ਅਸੀਂ ਪਰਿਵਾਰ ਦੀ ਸੇਵਾ ਕਰ ਰਹੇ ਹਾਂ, ਘਰ ਮਹਿਮਾਨ ਦੀ ਸੇਵਾ ਕਰ ਰਹੇ ਹਾਂ, ਅਸੀਂ ਕੋਈ ਵੀ ਕੰਮ ਕਰਦੇ ਹਾਂ, ਪਰ ਅਸੀਂ ਉਹਨੂੰ ਪੂਰੇ ਦਿਲ ਨਾਲ, ਅਸੀਂ ਪਿਆਰ ਨਾਲ, ਕਿਉਂਕਿ ਸਾਡੀ ਜਿਹੜੀਆਂ ਡਿਊਟੀਜ਼ ਨੇ ਅਸੀਂ ਆਪਣੇ ਪਰਿਵਾਰਾਂ ਨੂੰ ਸੰਭਾਲਣਾ ਕਰਨਾ। ਇਹ ਨਹੀਂ ਕਿ ਅਸੀਂ ਸਭ ਕੁਛ ਛੱਡ ਕੇ ਹਿਮਾਲਿਆ ਚਲ ਜਾਈਏ, ਕਿਤੇ ਚਲ ਜਾਈਏ, ਸਾਰ ਹੀ ਸਾਨੂੰ ਪ੍ਰਭੂ ਨੇ ਮਿਲਣਾ ਹੈ। ਇਹ ਸਾਨੂੰ ਸਾਰਾ ਕੁਛ ਅਸੀਂ ਆਪਣੀਆਂ ਡਿਊਟੀਜ਼ ਕਰਦੇ ਹੋਏ ਵੀ ਉਸ ਪ੍ਰਭੂ ਪਰਮੇਸ਼ਵਰ ਨੂੰ ਪਾ ਸਕਦੇ ਹਾਂ ਕਿ ਅਸੀਂ ਰੋਮ ਰੋਮ ਸ਼ਵਾਸ ਸ਼ਵਾਸ ਉਹਦਾ ਨਾਮ ਜਪਦੇ ਹੋਏ, ਹਰ ਪਲ ਉਸਦਾ ਸ਼ੁਕਰਾਨਾ ਕਰਦੇ ਹੋਏ ਆਪਣੀਆਂ ਡਿਊਟੀਜ਼ ਬਹੁਤ ਹੀ ਪ੍ਰੇਮ ਨਾਲ, ਜੇ ਕੋਈ ਸੇਵਾ ਕਰ ਰਿਹਾ ਜਾਂ ਕੋਈ ਖਾਣਾ ਬਣਾ ਰਿਹਾ ਜਾਂ ਕੋਈ ਕੰਮ ਕਰ ਰਿਹਾ, ਹਮੇਸ਼ਾ ਉਸਨੂੰ ਆਵਾਜ਼ ਦੇ ਕੇ ਨਾਲ ਖੜਾ। ਜਾਂਦਾ ਹੈ ਸਾਨੂੰ ਉਸਦਾ ਹੀ ਭੁਗਤਾਨ ਕਰਨਾ ਹੈ ਕਿ ਅਸੀਂ ਕੀ ਕਰਨਾ ਅਤੇ ਕੀ ਅਸੀਂ ਕਰਨ ਆਏ ਹਾਂ ਅਤੇ ਅਸੀਂ ਕੀ ਕਰਨਾ ਹੈ। ਇਸ ਤਰ੍ਹਾਂ ਹੀ ਕਿਸੇ ਨਾਰਦ ਜੀ ਨਰਾਇਣ ਨੂੰ ਮਿਲੇ। ਨਾਰਦ ਜੀ ਨੇ ਨਾ ਨਰਾਇਣ ਨੂੰ ਪੁੱਛਿਆ ਕਿ ਮੈਂ ਤੁਹਾਡੇ ਨਾਲ ਰਹਿੰਦਾ ਪਰ ਮੈਨੂੰ ਅੱਜ ਵੀ ਨਹੀਂ ਪਤਾ ਕਿ ਮੈਨੂੰ ਸਤਸੰਗ ਦਾ ਮਹੱਤਵ ਕੀ ਹੈ, ਮਹਾਂਪੁਰਸ਼ਾਂ ਨਾਲ ਰਹਿਣ ਦਾ ਕੀ ਮਹੱਤਵ ਹੈ, ਇਹ ਸਾਨੂੰ ਬ੍ਰਹਮ ਗਿਆਨੀਆਂ ਨਾਲ ਕਿਉਂ ਰਹਿਣਾ ਚਾਹੀਦਾ ਹੈ, ਇਹਦਾ ਮੈਨੂੰ ਅੱਜ ਤੱਕ ਨਹੀਂ ਪਤਾ। ਮੈਨੂੰ ਦੱਸੋ, ਮੇਰੇ ਅੰਦਰ ਬੜੀ ਖੁਆਇਸ਼ ਹੈ, ਮੈਂ ਜਾਣਾਂ ਕਿ ਮੈਂ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਸੰਪੂਰਨ ਕਰ ਸਕਦੇ ਹਾਂ, ਅਸੀਂ ਕਿਸ ਤਰ੍ਹਾਂ, ਸਾਡੇ ਲਈ ਕਿਉਂ ਮਹੱਤਵ ਹੈ। ਉਹਨਾਂ ਨੇ ਕਿਹਾ, ਅੱਛਾ, ਨਾਰਾਇਣ ਜੀ ਦੇ ਦਿਲ ਵਿੱਚ ਸੀਗਾ ਕਿ ਅੱਜ ਇਹਦੀ ਮੈਂ ਇੱਛਾ ਪੂਰੀ ਕਰ ਹੀ ਦੇਵਾਂ। ਨਾਰਾਇਣ ਜੀ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ ਕਿ ਇੱਕ ਫਲਾਣੀ ਜਗ੍ਹਾ ਇੱਕ ਪਿੰਡ ਹੈ, ਉੱਥੇ ਇੱਕ ਖੂਹ ਦਾ ਨਾਮ ਦੱਸਿਆ ਕਿ ਫਲਾਣਾ ਖੂਹ ਉੱਥੇ ਹੈਗਾ ਹੀ ਪਿੰਡ ਦੇ ਕੋਲ, ਉੱਥੇ ਕਿਸੇ ਕੋਨੇ ਵਿੱਚ ਇੱਕ ਕੀੜਾ ਹੈ, ਉਸ ਕੀੜੇ ਦੇ ਕੰਨ ਵਿੱਚ ਜਾ ਕੇ ਪੁੱਛੀ ਕਿ ਸਾਧ ਸੰਗਤ ਦਾ ਕੀ ਮਹੱਤਵ ਹੈ ਅਤੇ ਸਾਨੂੰ ਮਹਾਂਪੁਰਸ਼ਾਂ ਨਾਲ ਰਹਿਣਾ ਕਿਉਂ ਚਾਹੀਦਾ, ਕਿਉਂ ਉਹਨਾਂ ਦੀ ਬਾਣੀ ਸੁਣੀਏ, ਕਿਉਂ ਉਹਨਾਂ ਨਾਲ ਰਹੀਏ। ਕਹਿੰਦਾ, ਠੀਕ ਹੈ, ਜੇ ਇਸ ਤਰ੍ਹਾਂ ਹੀ ਮੈਨੂੰ ਜਵਾਬ ਮਿਲ ਜਾਂਦਾ ਤਾਂ ਠੀਕ ਹੈ। ਉਹ ਖੋਜਦਾ ਖੋਜਦਾ ਉਸ ਪਿੰਡ ਵਿੱਚ ਗਿਆ, ਉਹ ਖੂਨ ਲੱਭਿਆ, ਉਹ ਕੋਰਨਰ ਲੱਭ ਕੇ ਉਹ ਕੀੜਾ ਲੱਭਿਆ। ਜਦੋਂ ਉਸਨੇ ਕੀੜੇ ਦੇ ਕੰਨ ਵਿੱਚ ਕਿਹਾ ਕਿ ਇਸ ਸਾਧ ਸੰਗਤ ਦਾ, ਬ੍ਰਹਮ ਗਿਆਨੀਆਂ ਦੀ ਸੰਗਤ ਵਿੱਚ ਰਹਿਣ ਦਾ ਕੀ ਮਹੱਤਵ ਹੈ, ਅਤੇ ਉਹ ਕੀੜਾ ਮਰ ਗਿਆ। ਉਹ ਕੀੜਾ ਮਰ ਗਿਆ ਅਤੇ ਉਹਦੇ ਬੜੇ ਦਿਲ ਨੂੰ ਕੁਛ ਹੋਇਆ ਕਿ ਇਹ ਕੀ ਹੋਇਆ, ਇਹ ਕੀ ਕਰਾਤਾ ਨਾਰਾਇਣ ਨੇ ਮੇਰੇ ਕੋਲੋਂ। ਉਹ ਫਿਰ ਦੁਬਾਰਾ ਨਾਰਾਇਣ ਕੋਲ ਗਿਆ ਅਤੇ ਨਾਰਾਇਣ ਨੂੰ ਕਹਿੰਦੇ ਕਿ ਨਾਰਾਇਣ ਜੀ, ਇਹ ਤੁਸੀਂ ਮੇਰੇ ਕੋਲੋਂ ਕੀ ਕਰਾਇਆ ਕਿ ਇਹ ਤਾਂ ਕੀੜਾ ਹੀ ਮਰ ਗਿਆ, ਮੈਨੂੰ ਤਾਂ ਮੇਰੇ ਗੱਲ ਦਾ ਜਵਾਬ ਹੀ ਨਹੀਂ ਮਿਲਿਆ।
उन्होंने कहा इस तरह कर, तू इस तरह फलाने पिंड दे विच इक गवाला है, उहदे घर हुने हुने गाऊं सूई है, नवी गाऊं सूई है, गाऊं दा बच्चा है, तू उहदे कान विच जाके गल कर ते उहनूं पुछ। उस ही सारा उहनूं पुछ कि इस साध संगत विच रहण दा, महापुरखां दी संगत करन दा, ब्रह्म ज्ञानी दी संगत करन दा की फायदा हुंदा है। ਉਹ ਫਿਰ ਉੱਥੇ ਗਿਆ, ਪਿੰਡ ਵਿੱਚ ਗਿਆ, ਉਹਨਾਂ ਦੇ ਉਹ ਘਰ ਲੱਭਿਆ, ਉਹ ਗਵਾਲਾ ਲੱਭਿਆ, ਉਹ ਗਾਂ ਦਾ ਬੱਚਾ ਉੱਥੇ ਹੁਣੇ ਹੁਣੇ ਹੀ ਜਨਮ ਲਿੱਤਾ ਸੀ। ਉਸਨੇ ਉਸੇ ਕੰਨ ਵਿੱਚ ਜਾ ਕੇ ਕਿਹਾ ਕਿ ਮੈਨੂੰ ਦੱਸੋ ਕਿ ਇਸ ਸਾਧ ਸੰਗਤ ਦਾ ਕੀ ਫਾਇਦਾ ਹੈ, ਮਹਾਂਪੁਰਖਾਂ ਦੇ ਨਾਲ ਉਹਨਾਂ ਦੀ ਸੰਗਤੀ ਕਰਨ ਦਾ ਕੀ ਫਾਇਦਾ ਹੈ। ਜਦੋਂ ਉਹਨੇ ਕੰਨ ਵਿੱਚ ਆਪਣੀ ਆਵਾਜ਼ ਪਾਈ ਤਾਂ ਉਹ ਫਿਰ ਉਹ ਪਛੜਾ ਵੀ ਮਰ ਗਿਆ ਅਤੇ ਉਹ ਬੜਾ ਘਬਰਾ ਗਿਆ ਕਿ ਇਹ ਮੈਨੂੰ ਨਾਰਾਇਣ ਜੀ ਨੇ ਕਿਹੜੇ ਰਸਤੇ ਪਾ ਦਿੱਤਾ ਕਿ ਇਹ ਵੀ ਮਰ ਗਿਆ। ਅਤੇ ਇਸ ਤਰ੍ਹਾਂ ਹੀ ਉਹਨੂੰ ਉਹ ਫਿਰ ਵਾਪਸ ਚਲਾ ਗਿਆ ਕਿ ਮੈਨੂੰ ਤਾਂ ਮੇਰੀ ਗੱਲ ਦਾ ਜਵਾਬ ਹੀ ਨਹੀਂ ਮਿਲਿਆ ਅਤੇ ਮੈਂ ਕੀ ਕਰਾਂ। ਉਹ ਫਿਰ ਨਾਰਾਇਣ ਕੋਲ ਗਿਆ ਅਤੇ ਨਾਰਾਇਣ ਨੂੰ ਕਹਿੰਦੇ ਨੇ ਕਿ ਤੁਸੀਂ ਮੈਨੂੰ ਕਿਹੜੇ ਰਸਤੇ ਪਾ ਦਿੱਤਾ, ਮੈਨੂੰ ਤਾਂ ਮੇਰੀ ਗੱਲ ਦਾ ਜਵਾਬ ਹੀ ਨਹੀਂ ਮਿਲਿਆ ਕਿ ਸਤਸੰਗਤ ਦਾ, ਬ੍ਰਹਮ ਗਿਆਨੀਆਂ ਦੀ ਕੰਪਨੀ ਦਾ ਕੀ ਫਾਇਦਾ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕਰ ਕਿ ਹੁਣ ਫਲਾਣੇ ਸ਼ਹਿਰ ਵਿੱਚ ਇੱਕ ਰਾਜਾ ਹੈ, ਰਾਜੇ ਦੇ ਘਰ ਵਿੱਚ ਇੱਕ ਪੁੱਤਰ ਜੰਮਿਆ ਹੈ ਇੱਕ, ਅਤੇ ਤੂੰ ਉਹਦੇ ਕੰਨ ਵਿੱਚ ਜਾ ਕੇ ਕਹਿ ਕਿ ਸਤਸੰਗਤ ਦਾ ਔਰ ਮਹਾਂਪੁਰਖਾਂ ਦੀ ਕੰਪਨੀ ਦਾ ਕੀ ਫਾਇਦਾ ਹੈ। ਉਹ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਜਾਣਾ, ਤੁਸੀਂ ਤਾਂ ਮੈਨੂੰ ਮਰਵਾਓਗੇ, ਉਹ ਤਾਂ ਸਾਡੇ ਗਰੀਬ ਸੀ, ਮੈਨੂੰ ਛੱਡ ਦਿੱਤਾ ਅਤੇ ਇੱਥੇ ਤਾਂ ਮੈਨੂੰ ਰਾਜਾ ਤਾਂ ਮੈਨੂੰ ਛੱਡੇਗਾ ਨਹੀਂ, ਉਹਦੇ ਪੁੱਤਰ ਨੂੰ ਕੁਛ ਹੋ ਗਿਆ ਅਤੇ ਮੈਂ ਤਾਂ ਨਹੀਂ ਜਾਣਾ। ਪਰ ਨਾਰਾਇਣ ਦੇ ਵਚਨ ਸੀ ਤੂੰ ਜਾ ਕੇ ਉਹਦੇ ਕੰਨ ਵਿੱਚ ਬੋਲ ਕਿ ਇਹ ਸਤਸੰਗਤ ਦੀ ਕੀ ਮਹੱਤਤਾ ਹੈ, ਮਹਾਂਪੁਰਸ਼ਾਂ ਦੀ ਕੰਪਨੀ ਦਾ ਕੀ ਫਾਇਦਾ ਹੁੰਦਾ ਹੈ। ਉਹ ਵਿਚਾਰਾ ਡਰਦਾ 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 ਉਸ ਰਾਜੇ ਦਾ ਉਹਨੇ ਲੱਭਿਆ, ਘਰ ਲੱਭਿਆ ਕਿ ਕਿਹੜੇ ਸ਼ਹਿਰ 'ਚ ਕਿਹੜਾ ਰਾਜਾ ਸੀ ਉਹਦਾ ਲੱਭਿਆ, ਅਤੇ ਉੱਥੇ ਜਾ ਕੇ ਇਹਨੂੰ ਪਤਾ ਲੱਗਾ ਕਿ ਹੁਣੇ ਹੁਣੇ ਰਾਜੇ ਦੇ ਘਰ ਕਿਸੇ ਇੱਕ ਬਾਲਕ ਨੇ ਜਨਮ ਲਿੱਤਾ ਹੈ। ਅਤੇ ਉਸਨੇ ਜਾ ਕੇ ਡਰਦੇ ਡਰਦਿਆਂ ਉਸ ਬਾਲਕ ਦੇ ਕੰਨ ਵਿੱਚ ਕਿਹਾ ਕਿ ਸਾਧ ਸੰਗਤ ਅਤੇ ਮਹਾਂਪੁਰਸ਼ਾਂ ਦੀ ਸੰਗਤ ਦਾ ਕੀ ਫਾਇਦਾ ਹੈ। ਉਸ ਵਕਤ ਉਸ ਬਾਲਕ ਨੇ ਕਿਹਾ ਕਿ ਜਦੋਂ ਤੁਸੀਂ ਮੇਰੇ ਕੋਲ ਉਹ ਪਹਿਲੀ ਵਾਰੀ ਖੂਹ 'ਤੇ ਆਏ ਸੀ, ਉਹ ਜਦੋਂ ਕੀੜਾ ਮਰਿਆ ਸੀ ਉਹ ਮੈਂ ਮਰਿਆ ਸੀ ਕਿਹੜਾ ਕੀੜਾ, ਫਿਰ ਜਦੋਂ ਤੁਸੀਂ ਦੁਬਾਰਾ ਆਏ ਉਹ ਗਵਾਲੇ ਦੇ ਘਰ ਗਾਂ ਦਾ ਬਛੜਾ ਜੰਮਿਆ ਸੀ ਉਹ ਮੈਂ ਜੰਮਿਆ ਸੀ, ਅਤੇ ਅੱਜ ਤੁਹਾਡੀ ਆਵਾਜ਼ ਸੁਣ ਕੇ ਤੁਹਾਡੀ ਜਿਹੜੀ ਕੰਨਾਂ 'ਚ ਮੇਰੀ ਆਵਾਜ਼ ਪਈ ਉਹਨੇ ਮੇਰੇ ਜਿਹੜੇ ਕੀੜੇ ਦੇ ਜਨਮ ਦੇ ਕਰਮ ਸੀ ਪਤਾ ਨਹੀਂ ਮੈਂ ਕਿਸ ਤਰ੍ਹਾਂ ਮਰਨਾ ਸੀ, ਤੁਸੀਂ ਮੈਨੂੰ ਉੱਥੇ ਮੁਕਤੀ ਦਿੱਤੀ। ਫਿਰ ਜਦੋਂ ਮੈਂ ਦੁਬਾਰਾ ਗਵਾਲੇ ਦੇ ਘਰ ਸੀ ਪਤਾ ਨਹੀਂ ਮੈਂ ਗਊ ਬਣ ਕੇ ਉਹਨਾਂ ਨੇ ਮੇਰੇ ਕੋਲੋਂ ਕੀ ਕੁਛ ਕਰਾਉਣਾ ਸੀ, ਕਿਸ ਤਰ੍ਹਾਂ ਮੇਰੇ ਕੋਲੋਂ ਉਹ ਕਰਮ ਹੋਣੇ ਸੀ, ਉਸ ਜਨਮ ਦੇ ਵੀ ਤੁਸੀਂ ਮੇਰੇ ਕੋਲੋਂ ਕਰਮ ਕਟਾਏ, ਅਤੇ ਅੱਜ ਦੇਖੋ ਤੁਹਾਡੀ ਬਾਣੀ ਸੁਣਨ ਦਾ ਫਾਇਦਾ ਕਿ ਅੱਜ ਮੈਂ ਰਾਜੇ ਦੇ ਘਰ ਜਨਮ ਲਿਆ, ਅਤੇ ਇਹੀ ਸਾਧ ਸੰਗਤ ਅਤੇ ਬਾਣੀ ਦਾ ਫਾਇਦਾ ਹੈ ਕਿ ਅਸੀਂ ਬਾਣੀ ਨਾਲ ਜੁੜੀਏ, ਸਾਧ ਸੰਗਤ ਨਾਲ ਜੁੜੀਏ, ਅਸੀਂ ਆਪਣੇ ਪਲ ਸ਼ਨ ਆਪਣੇ ਜ਼ਿੰਦਗੀ ਦੇ ਸੀਮਿਤ ਮਿਲੇ ਹੋਏ ਨੇ ਉਹਨਾਂ ਨੂੰ ਅਸੀਂ ਹੋਰ ਅੱਛੀ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਸਕੀਏ, ਸਾਨੂੰ ਜਿਹੜਾ ਮਨੁੱਖਾ ਜੀਵਨ ਮਿਲਿਆ ਹੈ ਉਸਨੂੰ ਸੰਭਾਲ ਸਕੀਏ। ਨੀਟੂ ਵੀਰ ਜੀ ਨੇ ਆਪਣੇ ਆਪ ਨੂੰ ਬਹੁਤ ਹੀ ਅੱਛੀ ਜ਼ਿੰਦਗੀ ਬਿਤਾਈ, ਮਹਾਂਪੁਰਖਾਂ ਦੇ ਨਾਲ ਰਹੇ ਹਮੇਸ਼ਾ ਹੀ ਹਮੇਸ਼ਾ, ਅਤੇ ਉਹਨਾਂ ਬਸ ਉਹ ਸਾਰਿਆਂ ਨੂੰ ਇਹੀ ਸਮਝਣਾ ਚਾਹੀਦਾ ਹੈ ਕਿ ਅਸੀਂ ਆਪਣੇ ਆਪ ਨੂੰ ਇਹ ਮਮੁੱਲਾ ਜੀਵਨ ਜਿਹੜਾ ਮਿਲਿਆ ਹੈ ਇਹ ਉਸ ਸੱਚੇ ਨਾਲ ਮਿਲਣ ਵਾਸਤੇ ਸਾਨੂੰ ਆਪ ਵੀ ਸੱਚਾ ਹੋਣਾ ਪਏਗਾ। ਅਸੀਂ ਆਪਣੀ ਸਤਸੰਗਤ 'ਚ ਆਪਣੇ ਮਨ ਨੂੰ ਸ਼ਾਂਤ ਕਰੀਏ, ਆਪਣੇ ਹਿਰਦੇ ਨੂੰ ਸ਼ੁੱਧ ਕਰੀਏ, ਕਿਉਂਕਿ ਉਹ ਬਹੁਤ ਸੱਚਾ ਹੈ, ਸੁੱਚਾ ਹੈ। ਉਸ ਨੂੰ ਮਿਲਣ ਵਾਸਤੇ ਸਾਨੂੰ ਵੀ ਉਤਨਾ ਹੀ ਸੁੱਚਾ ਅਤੇ ਸੱਚਾ ਬਣਨਾ ਪਏਗਾ। ਆਓ ਰਲ ਕੇ ਇੱਕ ਸ਼ਬਦ ਪੜ੍ਹੀਏ, ਪ੍ਰਾਣੀ ਏਕੋ ਨਾਮ ਤੇਰਾ। ਪ੍ਰਾਣੀ ਇੱਕੋ ਨਾਮ ਤੇ ਆਵੋ, ਪ੍ਰਾਣੀ ਇੱਕੋ ਨਾਮ ਤੇ ਆਵੋ, ਆਵੋ।
पत सेती कर जावो। विसर गया है मरना, खसम विसार खुआरी कीनी, त्रिग जीवन नहीं रहना। एको नाम ते आवो।
बिन नवे रुत के अपनी पत से ती कर जावो शुकराना उस मालिक का जिसने सेवा लिती सेवा करदियाँ अनेक गलतियाँ हो गई होनगियाँ अनजान बच्चे समझ के माफ़ करना अगे तो शुद्ध स्पष्ट होर अच्छी बाणी पढ़न का बल बख्शना इस परिवार को अपना पिछों बल बख्शना कि जो भी इन्हों विछोड़ा मिलिया है बहुत वड्डा विछोड़ा है मालिक आप खड़ा हो के सारे परिवार को सबर देवे सिर ते मेहर भरे हाथ रख के अपनियां सेवावां लैंदा रवे जिस तरह सेवा करते रहे ने आप अगे भी सेवा लैंदा रवे वाहिगुरु जी का खालसा श्री वाहिगुरु जी की फतेह संत जना मिले हर जस गायो कोटि जन्म के दुख गवायो जो चाहत सोई मन पायो करे सर्व सुख हर नाम बढ़ाई गुरे परसा नानक मत पाई सलोक पवन गुरु पानी पिता माता धरत मात दिवस रात दोए दाई दाय खेले सगल जगत चंगियाँ बुरियाँ वाचे धर्म दूर करमी आपो आपनी के नेड़े के दूर जिन्नी नाम ते आया गए मशक्कत काल नानक ते मुख उजले केती छुट्टी नाल बोलो वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह श्री वाहिगुरु जी को अंकार सत गुरु प्रसाद सोरठ महला पंजवां अविनाशी जीवन को दाता सिमरत सब मल कोई गुण निदान भगतन को बरतन बिरला पावे कोई अविनाशी जीवन को दाता सिमरत सब मल कोई गुण निदान भगतन को बरतन बिरला पावे कोई मेरे मन जप गुर गोपाल प्रभ सोई जा की सरन पिया सुख पाई बहुत दुख ना होई रहा हो वडभागी साध संग प्राप्त तिन भेटत दुरमत कोई
तिन की तूर नानक दास बांचै जिन हर नाम हृदय परोई वडभागी साध संग प्रापत तिन भेटत दुरमत खोई तिन की तूर नानक दास बांचै जिन हर नाम हृदय परोई वाहिगुरु जी का खालसा